नमस्ते दोस्तों, सत श्री अकाल। वेलकम टू माई यूट्यूब चैनल सचिन व्लॉग्स। तो अज मैं वीडियो बनाई है जी एक मंदिर उपर जिसका नाम है अचलेश्वर धाम। इस मंदिर का इतिहास है वह कि भगवान शिव ते माता पार्वती जी दे दो बेटे ने। वड्डे का नाम हैगा जी कार्तिक, ते दूसरे बेटे का नाम है भगवान गणेश जी। तो माता पार्वती ते भगवान शिव नूं लगा कि हुण टाइम आ गया वै कि दोनों पुत्रां विच्चों किसे एक नूं उत्तराधिकारी घोषित करिए। तो उन्होंने एक शर्त रखती कि उन्होंने अपने दोवां मुंडियां नूं कहा कि जिहड़ा तिन्हां लोकां दी परिक्रमा करके सब तो पहला कैलाश पर्वत पुजेगा उन्हूं वह बनाएंगे जी उत्तराधिकारी। तो दोनों मुंडे जी निकल गए परिक्रमा करन। तो जदों गणेश जी परिक्रमा करते पे तो रस्ते में मिल गए जी ऋषि नारद। तो उन्होंने कहा कि सारा संसार तो माता पिता के चरणों में होता है। तो इन्नी गल सुन के ही भगवान गणेश जी वापस चल गए कैलाश पर्वत। तो उन्होंने अपने माता पिता की ही परिक्रमा कर ली। तो फिर भगवान शिव तो माता पार्वती जी ने उन्होंने बनाता उत्तराधिकारी। तो जदों ये खबर पता लगी भगवान कार्तिकेय नूं, वो तो बेचारे परिक्रमा करते ही पे सी। तो उत्थे ही वह रुक गए, वह नाराज़ हो गए, कहिंदे मैं नहीं इत्थों जाणा, मैं नहीं इत्थों हिलना, इत्थे ही रहांगा मैं सारी उम्र। तो नाराज़ हो गए। तो भगवान शिव उन्हां नूं मनाण आए, 33 करोड़ देवता उन्हां नूं मनाण आए। भगवान शिव ने वरदान दिता कि अज दे दिन इत्थे मेला लगेगा 9वीं 10वीं दा, 2 दिन। तो 33 करोड़ देवता हर साल अज दे दिन ये सरोवर दे विच स्नान करन आनगे। ते इस तरह ही हुंदा वै जी, हर साल 33 करोड़ देवी देवता नाग दे रूप विच सवेरे 2-3 बजे या 4-5 बजे अहीं वेख सकने आ सरोवर दे विच सप ही सप हुंदे ने। ते मतलब कि वो नाग दे रूप विच आंदे ने देवी देवता। ते अज दे दिन ही लगदा वै मेला 9वीं 10वीं दा। तो अज हैगा जे लगे दा मेला अचल साहब का, जो कि बटाले तो 7 किलोमीटर दूर है। तो दोस्तों मैं जा रहा जी अचल साहब, तो हूँ वेखने जी अचल साहब का मेला, अज तू विखाने बटाले शहर के अचल साहब का मेला जी। गड्डी में करती इतने पार्क, अपनी पार्किंग का पूरा इंतजाम है। इतने मोटरसाइकिल गड्डिया लगदिया ने, पुलिस का पूरी सिक्योरिटी है जी। सामने मेन गेट है, तो 200 मीटर अंदर जाके है शिव जी का मंदिर। गुजारा जी अचलेश्वर साहब का मेला वेखन, बटाले शहर के नाल ही आ अचलेश्वर अचल साहब कहते हैं। अज लगा मेला तो मैं वेखन जा रहा जी, अच्छो जलेबियां लगी दी हैं। हूं जा रहा जी मैं अगे। बहुत वधिया लग रहा है मेला देख के, कप लगे हुए आशी जी। गेट अचलेश्वर साहब का गेट सी अंदर आया, इधर मैं जा लगा। गेट बड़ा मजबूत है गेट अचलेश्वर साहब का। लोग जाते हुए मेला वेखे ने, बहुत स्टाल लगे हुए इतने, बहुत दुकाना ने, लकड़ी की दुकान है, लकड़ी का समान मिल जाता सस्ते रेट पर। इतने टूरिस्ट ने वाह वाह। मैं पुज गया जी गुरुद्वारे, इतने गुरु नानक देव जी का है गुरुद्वारा श्री अचल साहब। बहुत वधिया गेट, बहुत शानदार गेट बनाए गए
ਹੈਗਾ ਜੀ ਗੁਰਦੁਆਰਾ ਅਟਲ ਸਾਹਿਬ, ਇੱਥੇ ਆਏ ਸੀ ਗੁਰੂ ਨਾਨਕ ਦੇਵ ਜੀ ਜੀ ਦੇ ਮੰਦਿਰ ਲੱਗਾ ਜੀ, ਝੂਟੇ ਝਾਟੇ ਲੱਗੇ ਨੇ, ਕਾਫੀ ਮਜ਼ਾ ਆਉਂਦਾ ਇੱਥੇ ਆ ਕੇ। ਸਾਲ ਬਾਅਦ ਹੀ ਲੱਗਦਾ ਮੇਲਾ, ਮੈਂ ਆਇਆ ਵਾਂ 5-6 ਸਾਲ ਬਾਅਦ, ਯਾਦਾਂ ਹੋ ਗਈਆਂ ਜੀ ਤਾਜ਼ੀਆਂ ਮੇਰੀਆਂ। ਇਹ ਹੈਗਾ ਸ਼ਿਵ ਜੀ ਦਾ ਮੰਦਿਰ, ਇਹ ਹੈਗੀ ਐਂਟਰੈਂਸ ਮੰਦਿਰ ਜਾਣ ਦਾ ਰਸਤਾ, ਸਿੱਧਾ ਉਹ ਮੰਦਿਰ ਜੀ, ਪੂਰਾ ਇੰਤਜ਼ਾਮ ਹੈਗਾ ਜੀ ਇੱਥੇ। ਨਾਲ ਹੀ ਰਜੋੜਾ ਘਰ ਅਤੇ ਇੱਥੇ ਧੋਈ ਦੇ ਹੱਥ ਉਹ ਵਾਸ਼ ਮਸ਼ੀਨ ਬਣੇ ਹੋਏ ਨੇ। ਸਾਹਮਣੇ ਮੇਰੇ ਮਾਤਾ ਜੀ ਖੜ੍ਹੇ ਨੇ ਅਤੇ ਨਾਲ ਆਂਟੀ ਜੀ, ਬਹੁਤ ਸਟਾਲ ਲੱਗੇ ਆ ਲੰਗਰ ਦੇ, ਲੰਗਰ ਲਾਇਆ ਮਾਤਾ ਸਿੰਘ ਪੂਰਨੀ ਸੇਵਕ ਮੰਡਲ, ਲੰਗਰ ਲਾਏ ਦਾ ਇਹਨਾਂ ਨੇ ਦਾਲ ਚਾਵਲ ਦਾ, ਇਹ ਲੱਗਾ ਜੀ ਕੜੀ ਚਾਵਲ ਦਾ, ਮੈਂ ਖਾ ਕੇ ਵੇਖਿਆ ਜੀ ਕੜੀ ਚਾਵਲ ਬਹੁਤ ਸਵਾਦ ਲੱਗੇ ਆ। ਸਵੇਰੇ ਨਾਸ਼ਤਾ ਨਹੀਂ ਕਰੀਦਾ, ਸਿੱਧਾ ਇੱਥੇ ਆ ਕੇ ਕਰੀਦਾ ਜੀ। ਲੋਕ ਦੂਰ ਦੂਰ ਤੋਂ ਆਉਂਦੇ ਆ ਜੀ ਮੱਥਾ ਟੇਕਣ, ਨਾਲ ਲੰਗਰ ਦੀ ਸੇਵਾ ਲੱਗੇਗਾ ਜੀ, ਭਟੂਰੇ ਛੋਲੇ ਦਾ ਲੰਗਰ, ਲੋਕ ਬੜੇ ਚਾਅ ਨਾਲ ਖਾ ਰਹੇ ਨੇ। ਇਹ ਲੱਗਾ ਜੀ ਦਾਲ ਚਾਵਲ ਦਾ ਲੰਗਰ, ਕਾਫੀ ਤਰ੍ਹਾਂ ਦੇ ਲੰਗਰ ਆ ਜੀ ਇੱਥੇ, ਦਾਲ ਚਾਵਲ, ਭਟੂਰੇ ਛੋਲੇ, ਚਾਹ ਪਕੌੜੇ, ਕੜੀ ਚਾਵਲ, 4-5 ਸਟਾਲ ਲੱਗੇ ਹੋਏ ਇੱਥੇ। ਇਹ ਹੈਗਾ ਬਾਹਰ ਆਉਣ ਦਾ ਰਸਤਾ, ਜਦੋਂ ਮੰਦਿਰ ਦੇ ਦਰਸ਼ਨ ਕਰ ਲਈਏ ਬਾਹਰ ਆ, ਮੈਂ ਮੰਦਿਰ ਦੇ ਅੰਦਰ ਚੱਲਣਾ, ਇਹ ਵੱਖਰਾ ਗੇਟ ਲੈਣ 'ਚ ਲੱਗ ਗਿਆ ਮੈਂ। ਇਹ ਭਗਵਾਨ ਮੰਦੀ ਜੀ, ਇਹ ਭਗਵਾਨ, ਇਹ ਹੈਗਾ ਜੀ ਸਰੋਵਰ ਜਾਣ ਦਾ ਰਸਤਾ, ਉੱਥੇ ਜਾ ਸਕਦੇ ਹਾਂ, ਸਰੋਵਰ 'ਤੇ ਇਸ਼ਨਾਨ ਕਰਨਾ ਹੈ, ਅਸੀਂ ਇੱਥੇ ਜਾਂਦੇ ਹਾਂ, ਸਰੋਵਰ 'ਚ ਇਸ਼ਨਾਨ ਕਰ ਸਕਦੇ ਹਾਂ। ਲੈਣ 'ਚ ਲੱਗਾ ਹੋਇਆ, ਇਹ ਹੈਗਾ ਜੀ ਪ੍ਰਾਚੀਨ ਮੰਦਿਰ, ਪ੍ਰਾਚੀਨ ਸ਼ਿਵ ਮੰਦਿਰ ਹੈ, ਪੁਰਾਣਾ ਮੰਦਿਰ ਕੀ ਮੰਦਿਰ ਪਹਿਲਾਂ ਇਹੀ ਹੁੰਦਾ ਸੀ, ਬਾਅਦ 'ਚੋਂ ਬਣਿਆ ਨਵਾਂ ਮੰਦਿਰ। ਹੁਣ ਮੈਂ ਚੱਲਾਂ ਜੀ ਅੰਦਰ, ਅਤੇ ਜਦੋਂ ਮੈਂ ਜੰਮਿਆ ਸੀ 1980 ਦੇ ਵਿੱਚ, ਅਤੇ ਮੇਰਾ ਚਾਚਾ ਆਇਆ ਸੀ ਜੀ ਇੱਥੇ ਮੱਥਾ ਟੇਕਣ, ਜਦੋਂ ਮੈਂ ਪੈਦਾ ਹੋਇਆ ਸੀ ਉਸੇ ਦਿਨ ਆ ਗਏ ਸੀ ਇੱਥੇ ਮੱਥਾ ਟੇਕਣ, ਅਤੇ ਅੱਜ ਮੈਂ ਆ ਗਿਆ 2022। ਇਹ ਜੀ ਦਰਸ਼ਨ ਜੀ, ਜੈ ਸ਼ਿਵ ਭੋਲੇ ਜੀ, ਸ਼ਿਵਜੀ ਜੀ, ਪਾਰਵਤੀ ਜੀ, ਸ਼ੇਸ਼ ਨਾਗ ਜੀ, ਗਣੇਸ਼ ਜੀ, ਪਾਰਵਤੀ ਮਾਤਾ, ਕਾਰਤਿਕੇ, ਸਾਰਾ ਸ਼ਿਵ ਪਰਿਵਾਰ ਇੱਥੇ ਵਿਰਾਜਮਾਨ ਹੈ। ਦੇਖੋ 3 ਸ਼ਿਵਲਿੰਗ ਹੈ ਜੀ ਇੱਥੇ, ਬਹੁਤ ਪੁਰਾਣਾ ਮੰਦਿਰ ਹੈ। ਆ ਗਿਆ ਜੀ ਬਾਹਰ ਦਰਸ਼ਨ ਕਰ ਲਏ, ਉੱਤੇ ਹੈਗੇ ਜੀ ਗਣੇਸ਼ ਜੀ ਦੀ ਫੋਟੋ, ਬਾਹਰ ਆ ਗਿਆ ਮੈਂ ਪ੍ਰਾਚੀਨ ਸ਼ਿਵ ਮੰਦਿਰ ਤੋਂ, ਬਾਅਦ ਜਿਹੜੇ ਸੇਵਾ ਦੇਣੀ ਹੋਏ ਉਹਨਾਂ ਨੂੰ ਦੇ ਸਕਦਾ, ਪਰਚੀ ਕਟਾ ਸਕਦਾ। ਸਾਹਮਣੇ ਲੱਗੀਆਂ ਜੀ ਮੂਰਤੀਆਂ, ਰਾਮ ਪਰਿਵਾਰ, ਜੈ ਸ਼੍ਰੀ ਰਾਮ, ਲੱਗੇ ਆਪਣੇ ਬਾਂਕੇ ਬਿਹਾਰੀ, ਜੈ ਸ਼੍ਰੀ ਕ੍ਰਿਸ਼ਨ ਭਗਵਾਨ ਜੀ ਦੀ ਜੈ। ਹੁਣ ਇਹਨਾਂ ਦੇ ਨਾਲ ਹੀ ਹੈਗਾ ਜੀ ਸਰੋਵਰ, ਬਹੁਤ ਵੱਡਾ, ਜਿੱਥੇ 33 ਕਰੋੜ ਦੇਵੀ ਦੇਵਤਾ ਆਉਂਦੇ ਨਾ ਸੱਪ ਦੇ ਰੂਪ ਵਿੱਚ, ਰਾਤ ਨੂੰ 3-4 ਲੋਕ ਇਸ਼ਨਾਨ ਕਰਦੇ ਹੋਏ। ਪਵਿੱਤਰ ਸਰੋਵਰ ਹੈਗਾ, ਬਹੁਤ ਵੱਡਾ ਸਰੋਵਰ ਹੈ ਜੀ। ਮੈਂ ਤੁਹਾਨੂੰ ਦਿਖਾਇਆ ਸੀ ਰਸਤਾ ਕਿ ਮੰਦਿਰ ਜਾਣ ਤੋਂ ਪਹਿਲਾਂ ਰਾਈਟ ਹੈਂਡ ਸਾਈਡ 'ਤੇ ਸਰੋਵਰ, ਸਰੋਵਰ 'ਚ ਜਾਣ ਵਾਸਤੇ ਰਸਤਾ, ਬਹੁਤ ਵੱਡਾ ਸਰੋਵਰ ਹੈ ਵਿੱਚ। ਇਹ ਬਣੇ ਦਾ ਨਵਾਂ ਮੰਦਿਰ, ਨਾਲ ਬ੍ਰਿਜ ਹੈ ਬਾਅਦ 'ਚੋਂ ਬਣਿਆ ਸੀ, ਪ੍ਰਾਚੀਨ ਮੰਦਿਰ ਦੇ ਬਾਅਦ 'ਚੋਂ ਬਣਾਇਆ, ਬ੍ਰਿਜ ਉੱਤੇ ਲੱਗੀ ਸ਼ੈੱਡ ਹੈ ਬ੍ਰਿਜ 'ਤੇ, ਸਿਕਿਉਰਿਟੀ ਦਾ ਪੂਰਾ ਇੰਤਜ਼ਾਮ, ਬੋਟ ਵੀ ਹੈਗੀ ਹੈ ਜੇ ਕੋਈ ਹਾਦਸਾ ਹੋਵੇ, ਲੋਕ ਨਹਾ ਰਹੇ ਜੇ ਕੋਈ ਹਾਦਸਾ ਹੋਵੇ ਤਾਂ ਬਚਾਉਣ ਵਾਸਤੇ ਤਾਂ ਪੂਰੀ ਟੀਮ ਹੈ, ਬੋਟ ਹੈਗੀ ਇਹਨਾਂ ਦੀ, ਬਾਹਰ ਹੈਗੀ ਹੈ ਪੂਰੀ CCTV ਕੈਮਰੇ, ਸਰੋਵਰ ਦੇ ਵਿੱਚ ਬੋਟਿੰਗ ਹੈ, ਪੂਰੇ ਇੰਤਜ਼ਾਮ ਹਾਦਸਿਆਂ ਨੂੰ ਰੋਕਣ ਵਾਸਤੇ, ਮੈਨੇਜਮੈਂਟ ਪੂਰੀ ਹੈ। ਚਲੇਸ਼ਵਰ ਧਾਮ ਟਰੱਸਟ 'ਚ ਲੋਕ ਬਹੁਤ ਨੇ, ਇਹਨਾਂ ਬਣਾਈ ਦੀ ਮੂਰਤੀਆਂ
ਦਰਬਾਰ ਸ਼ੇਰਾ ਵਾਲੀ ਦਾ ਬਹੁਤ ਸਾਂਝੇ ਦਰਬਾਰ ਕੀ ਜੈ। ਵੈਸ਼ਨੋ ਮਾਤਾ ਵੈਸ਼ਨੋ ਸ਼ੇਰਾ ਵਾਲੀ ਮਾਤਾ ਦੇ ਦਰਸ਼ਨ ਕਰ ਲਓ, ਬਹੁਤ ਵਧੀਆ ਮੂਰਤੀਆਂ ਨੇ। ਹੌਲੀ ਹੌਲੀ ਕੈਮਰਾ ਲੈ ਕੇ ਜਾ ਰਹੇ ਲੈਫਟ ਸਾਈਡ 'ਤੇ, ਦੋ ਹੈਗਾ ਜੀ ਸ਼ਿਵ ਪਰਿਵਾਰ। ਓਮ ਨਮਃ ਸ਼ਿਵਾਏ, ਸ਼ੇ ਸ਼ਿਵ ਭੋਲੇ, ਸ਼ਿਵਜੀ ਜੀ, ਮਾਤਾ ਪਾਰਵਤੀ ਜੀ, ਉਹਨਾਂ ਦੇ ਦੋ ਲੜਕੇ, ਲੈਫਟ 'ਤੇ ਹੈਗੇ ਜੀ ਭਗਵਾਨ ਗਣੇਸ਼ ਜੀ, ਰਾਈਟ 'ਤੇ ਹੈਗੇ ਜੀ ਭਗਵਾਨ ਕਾਰਤਿਕੇ ਜੀ, ਪੂਰਾ ਸ਼ਿਵ ਪਰਿਵਾਰ ਆ। ਇੱਥੇ ਆ ਕੇ ਇੰਨੀ ਸ਼ਾਂਤੀ ਮਿਲਦੀ ਹੈ, ਲੋਕ ਆਉਂਦੇ ਨੇ ਬਟਾਲੇ ਸ਼ਹਿਰ ਤੋਂ ਦੂਰ ਇੱਥੇ ਮੱਥਾ ਟੇਕਣ, ਭੱਤੀ 'ਚ ਡੁੱਬ ਜਾਂਦੇ ਨੇ, ਸ਼ਾਂਤੀ ਬਹੁਤ ਮਿਲਦੀ ਹੈ ਜੀ ਇੱਥੇ। ਜੈ ਸ਼ਿਵ ਪਰਿਵਾਰ ਜੀ ਦੀ ਜੈ। ਮੰਦਿਰ ਦੇ ਟਰੱਸਟ ਨੇ ਬਣਵਾਈਆਂ ਜੀ ਮੂਰਤੀਆਂ, ਬਹੁਤ ਸ਼ਾਨਦਾਰ ਬਣਾਇਆ ਜੀ। ਅੱਗੇ ਹੈਗੇ ਜੀ ਭਗਵਾਨ ਵਿਸ਼ਨੂੰ ਜੀ, ਨਾਲ ਹੈਗੇ ਲਕਸ਼ਮੀ ਮਾਤਾ, ਜੈ ਜਗਦੀਸ਼ ਹੈਗੇ ਨਾਲ ਲਕਸ਼ਮੀ ਮਾਤਾ ਜੀ ਦੇ, ਇਹਨਾਂ ਦੇ ਦਰਸ਼ਨ ਕਰਨੇ ਹੁਣ। ਵਾਹਿਗੁਰੂ ਜੈ ਭਗਵਾਨ ਜੀ ਦੀ ਜੈ। ਅਤੇ ਲਕਸ਼ਮੀ ਨਾਰਾਇਣ ਸਾਰਿਆਂ ਦਾ ਕਰੋ ਭਲਾ, ਲਕਸ਼ਮੀ ਮਾਤਾ ਤੇਰੀ ਸਦਾਈ ਜੈ। ਪਿੱਛੇ ਵੇਖਣਾ ਜੀ, ਪਿੱਛੇ ਹੈਗਾ ਜੀ ਬੜਾ ਵੱਡਾ ਹਾਲ ਹੈ, ਮੈਂ ਵਿਖਾਵਾਂਗਾ ਤੁਹਾਨੂੰ ਇੱਕ ਵਾਰੀ ਫਿਰ ਵੇਖ ਲਈਏ। ਇਹੀ ਸ਼ਿਵ ਪਰਿਵਾਰ ਜੀ, ਅੱਗੇ ਹੈਗੇ ਜੀ ਸ਼ੇਰਾ ਵਾਲੀ ਮਾਤਾ ਦੇ ਦਰਸ਼ਨ, ਬੜੇ ਬੜੇ ਆਰਾਮ ਆਰਾਮ ਨਾਲ ਮੈਂ ਤੁਹਾਨੂੰ ਦਰਸ਼ਨ ਕਰਵਾ ਰਿਹਾ ਘਰ ਬੈਠੇ ਜੀ। ਸ਼ੇਰਾ ਵਾਲੀ ਮਾਤਾ ਜੀ ਦੇ ਦਰਸ਼ਨ, ਮੈਂ ਹੈਗਾ ਜੀ ਮਾਤਾ ਦਾ ਭਗਤ। ਇਹ ਜੀ ਪਿੱਛੇ ਹੈਗਾ ਜੀ ਬਹੁਤ ਵੱਡਾ ਹਾਰ ਹੈ, ਇੱਥੇ ਹੁੰਦੇ ਆ ਹਵਨ, ਲੋਕ ਇੱਥੇ ਕਰਾਉਂਦੇ ਜਾਗੇ। ਸਾਹਮਣੇ ਹੈਗਾ ਜੀ ਸ਼ਨੀਦੇਵ ਜੀ ਦਾ ਮੰਦਿਰ, ਬਹੁਤ ਵੱਡਾ ਹਾਲ ਹੈ ਹੁਣੇ ਬਣਿਆ। ਇੱਥੇ ਹੋ ਰਹੇ ਜੀ ਅਰਦਾਸ, ਲੋਕ ਕਰਾਉਂਦੇ ਨੇ ਅਰਦਾਸ। ਨਵਾਂ ਹਾਲ ਬੰਦਾ ਪਿਆ, ਨਵਾਂ ਮੰਦਿਰ ਬੰਦਾ ਪਿਆ ਸਾਹਮਣੇ। ਲੋਕੀ ਆਪਣੀ ਸ਼ਰਧਾ ਨਾਲ ਦਿੰਦੇ ਨੇ ਸੇਵਾ। ਮੈਡਮ ਜੀ ਆ ਰਹੇ ਨੇ, ਪਿੱਛੇ ਹਾਲ ਬੰਦਾ ਪਿਆ ਜੀ, ਬਹੁਤ ਵੱਡਾ ਨੇਕ ਚਰਨ ਪਾਉਣਗੇ ਤੇ ਜੋ ਵੀ ਨਿਰਮਾਣ ਇਹ ਕਾਰ ਸੇਵਾ ਚੱਲਦੀ ਪਈ ਹੈ ਆਪਣੀ ਯੋਗਦਾਨ ਦੇ ਕੇ ਜਾਣ, ਕਿਉਂਕਿ ਇਹ ਸਭ ਤੁਹਾਡੇ ਦਿੱਤਿਆ ਦਾਨ ਨਾਲ ਹੀ ਮੰਦਿਰ ਦੀ ਉਸਾਰੀ ਦਾ ਨਿਰਮਾਣ ਚੱਲ ਰਿਹਾ ਹੈ। ਜੋਗੀ ਦੇ ਨਾਮ ਦੀ ਅਰਦਾਸ, ਚੜ੍ਹਦੀ ਕਲਾ ਦੀ ਅਰਦਾਸ, ਗੁੰਜਰ ਤੇਰੀ ਅਰਦਾਸ, ਮਾਨਿਕ ਸ਼ਰਮਾ ਦੇ ਨਾਮ ਦੀ ਅਰਦਾਸ, ਚੜ੍ਹਦੀ ਕਲਾ ਦੀ ਅਰਦਾਸ, ਬਹੁਤ ਸਾਚੇ ਦਰਬਾਰ ਜੀ ਉਧਰੋਂ ਆਏ ਪੁਰਾਣੇ ਮੰਦਿਰ ਤੋਂ, ਇਹ ਹੈਗਾ ਨਵੇਂ ਮੰਦਿਰ ਦਾ ਰਸਤਾ। ਪੁੱਤਰੇ ਦੀ ਦਾਤ ਹੋਏ ਮਗਰ ਪੁੱਤਰੇ ਦੇ ਨਾਲ ਨਾ ਮੇਲਾ ਦੇਖਣ ਸ਼ਾਨ ਕਰਨਾ, ਬਹੁਤ ਸਾਚੇ ਦਰਬਾਰ ਜੀ ਹੈ। ਭਗਤ ਨੇ ਅਰਦਾਸ ਕਰਾਈ ਹੈ ਕਾਕੇ ਦੀ, ਮਾਲੇ ਚੜ੍ਹਦੀ ਕਾਕੇ ਦਾ ਸ਼ੋਰ ਕਿਹੜਾ ਪਾ ਕਾਕੇ ਦੇ ਬਾਹਰ ਜਾਣ ਦਾ ਰਸਤਾ ਜੀ। ਮੈਂ ਜਾਵਾਂਗਾ ਜੀ ਨਵੇਂ ਮੰਦਿਰ ਵੱਲ, ਨਵੇਂ ਮੰਦਿਰ ਦਾ ਰਸਤਾ ਅਤੇ ਬ੍ਰਿਜ 'ਤੇ ਜਾਵਾਂਗਾ। ਮੈਂ ਬ੍ਰਿਜ ਤੋਂ ਆ ਗਿਆ ਵਾਂ, ਸਿੱਧਾ ਆ ਗਿਆ ਜੋ ਬਣਿਆ ਨਵਾਂ ਸ਼ਿਵ ਮੰਦਿਰ। ਸਪੀਡ ਬਹੁਤ ਹੈ ਇੱਥੇ, ਮੰਦਿਰ ਦੇ ਬਾਹਰ ਹੀ ਬਹੁਤ ਛੋਟੇ ਛੋਟੇ ਹੋਰ ਮੰਦਿਰ ਹੈਗੇ ਨੇ, ਬੜੇ ਸ਼ਿਵਲਿੰਗ ਨੇ ਆਸੇ ਪਾਸੇ। ਹੁਣ ਮੈਂ ਜਾ ਰਿਹਾ ਜੀ ਅੰਦਰ, ਜੇ ਕਰਨੇ ਜੈ ਭੋਲੇਨਾਥ ਲੈਣ 'ਚ ਲੱਗ ਕੇ ਹੈਗਾ ਜੀ ਦਰਵਾਜ਼ਾ। ਨਵਾਂ ਮੰਦਿਰ ਬਣੇਗਾ ਜੀ, ਕਰਾ ਲੱਗਾ ਜੀ ਮੈਂ ਤੁਹਾਨੂੰ ਦਰਸ਼ਨ। ਜੇ ਭੋਲੇਨਾਥ ਦੇ ਮੰਦਿਰ ਲੋਕ ਜਲ ਚੜਾਉਂਦੇ, ਕਾਰਤਿਕ ਸਵਾਮੀ, ਜੈ ਗਣੇਸ਼ ਜੀ, ਜੈ ਪਾਰਵਤੀ ਮਾਤਾ, ਜੈ ਸ਼ਿਵ ਭੋਲੇ, ਓਮ ਨਮਃ ਸ਼ਿਵਾਏ। ਆਸੇ ਪਾਸੇ ਮੂਰਤੀਆਂ ਲੱਗੀਆਂ ਹੋਈਆਂ ਭਗਵਾਨ ਕਾਰਤਿਕੇ ਜੀ ਦੀ, ਭਗਵਾਨ ਗਣੇਸ਼ ਜੀ ਦੀ। ਹੁਣ ਟਾਈਮ ਨਹੀਂ ਹੈਗਾ, ਹੁਣ ਮੈਂ ਬਾਹਰ ਜਾਣ ਲੱਗਾ ਵਾਂ।
छोटे छोटे शिवलिंग ने बहुत लोगों ने चढ़ाए हुए चावल दुध चावल चढ़ाए हुए ने 25-30 शिवलिंग है आसे पासे छोटे छोटे लोगों की श्रद्धा बहुत इतने पूजा करते ने हवन करते ने जोतां जगदियां इतने इतने मूर्ति हैगी है जी हम दिखाना शिव शक्ति की लैफ्ट साइड पर हैगी है हाँ जी जो पार्वती जी के शिवजी जी एक हो गए ही तो शिव शक्ति का अवतार से वो दोनों एक हो गए सी वेख लो पूरी मूर्ति उदा ही बनाई हुई है अद्धे शिव जी अद्धे पार्वती जी उन्होंने कहते हैं शिव शक्ति पंडित जी आ गए बाहर छोटे छोटे शिवलिंग है जी इतों मैं आया ही अंदर ब्रिज तो होंदा हुआ आया ही अंदर बहुत डेकोरेशन की हुई है तो हूँ मैं जा रहा वापस अगे है जी वो कॉर्नर तो है जी शिवलिंग का मंदिर बहुत भीड़ हैगी है जी अचलेश्वर अचलेश्वर का मेला जी बहुत वधिया लग रहा है आके जी का शिव परिवार उपर कार्तिक जी शिव जी जी इतने हो रहा जगे ज पूजा पूजा हो के हटी है जोतां जगदियां पईआं जी चावल चढ़े हुए ओम नमः शिवाय इतने कराते हवन इतने है जी छोटा जी जगह इतों लोग पानी भर सकते हैं सरोवर का थले है पौड़ियाँ जान का रस्ता है इतने जाके लोग पानी भर लेंगे तो अपने घर में ला जाते हैं ये पवित्र सरोवर का पानी एक है जी भगवान कृष्ण छोटे छोटे शिवलिंग ने आसे पासे अगे जाके है जी भगवान श्री राम आ गया जी जय श्री राम तो श्री राम हो हनुमान जी भी होंगे ने जय हनुमान जी की जय फिर राम हो श्री हनुमान जी भी होंगे ने इतों मैं दर्शन करके वापस जा रहा मेरा मिल गया जी गुआढ़ी बबलू पा बबलू पा जो भी मूवी बनाऊंगा ये कुदरती मिलता ही है जा रहा जी मैं वापस वापस जा रहा हूँ बहुत साल बाद आया मैं मज़ा आ गया अपने शहर अचलेश्वर का मेला कि मज़ा आ गया दर्शन करन दा काफ़ी साल हूँ मैं जा रहा जी वापस गेट से आ गया मकान लैके जा रहा जी वापस अपने शहर में रस्ता जाता जी 5 किलोमीटर ही है हूँ मैं वापस जा रहा जी मेरे आ गया शहर का गेट थैंक यू दोस्तों थैंक्स फॉर वॉचिंग माई वीडियो वीडियो चंगी लगे कमेंट जरूर करना ते मेरे चैनल को सब्सक्राइब जरूर करना थैंक यू दोस्तों थैंक्स हूँ मिलने अगली वीडियो च थैंक यू दोस्तों बाय टेक केयर